ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਵਿੱਚ ਸਭ ਕੁਝ ਠੀਕ ਠਾਕ ਹੈ ਜਾਂ ਫਿਰ ਠੀਕ ਠਾਕ ਹੋ ਜਾਣ ਦੀ ਸੰਭਾਵਨਾ ਹੈ। ਇਸ ਦੀ ਗਵਾਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਟਵੀਟ ਦੇ ਰਿਹਾ ਹੈ। ਮੋਦੀ ਜੀ ਦੇ ਟਵੀਟ ਵਿੱਚ ਇੱਕ ਨਹੀਂ ਦੋ ਖਾਸ ਗੱਲਾਂ ਨੇ। ਪਹਿਲੀ ਤਾਂ ਇਹ ਕਿ ਮੋਦੀ ਸਾਹਿਬ ਨੇ ਅਕਾਲੀਆਂ ਵਾਸਤੇ ਠੰਡੀ ਹਵਾ ਦੇ ਬੁੱਲੇ ਵਰਗੇ ਤਿੰਨ ਟਵੀਟ ਕੀਤੇ ਨੇ। ਦੂਜੀ ਇਹ ਕਿ ਤਿੰਨੇ ਟਵੀਟ ਪੰਜਾਬੀ ਮਾਂ ਬੋਲੀ ਵਿੱਚ ਕੀਤੇ ਨੇ। ਪਹਿਲੇ ਟਵੀਟ ਵਿੱਚ ਮੋਦੀ ਨੇ ਸ਼੍ਰੋਮਣੀ ਅਕਾਲੀ ਦਲ ਨੂੰ 99 ਸਥਾਪਨਾ ਦਿਵਸ ਦੀ ਮੁਬਾਰਕਬਾਦ ਦਿੱਤੀ ਹੈ। ਅਕਾਲੀ ਦਲ ਦੀ ਖੂਬ ਤਾਰੀਫ ਕਰਦਿਆਂ ਇਸ ਨੂੰ ਲੋਕਾਂ ਦੀ ਸੇਵਾ ਕਰਨ ਵਾਲੀ ਪਾਰਟੀ ਦੱਸਿਆ। ਦੂਜੇ ਟਵੀਟ ਵਿੱਚ ਤਾਂ ਪ੍ਰਧਾਨ ਮੰਤਰੀ ਜੀ ਨੇ ਅਕਾਲੀਆਂ ਦਾ ਸਿਰ ਮਾਣ ਨਾਲ ਉੱਚਾ ਕਰ ਦਿੱਤਾ ਜਦੋਂ ਉਹਨਾਂ ਲਿਖਿਆ ਕਿ ਭਾਜਪਾ ਸ਼੍ਰੋਮਣੀ ਅਕਾਲੀ ਦਲ ਵਰਗੀ ਪਾਰਟੀ ਨਾਲ ਗੱਠਜੋੜ ਕਰਕੇ ਮਾਣ ਮਹਿਸੂਸ ਕਰਦੀ ਹੈ। ਤੀਜੇ ਟਵੀਟ ਵਿੱਚ ਮੋਦੀ ਜੀ ਨੇ ਅਕਾਲੀ ਦਲ ਨੂੰ ਦਿਲਾਸਾ ਦੇਣ ਵਾਲੀ ਵੱਡੀ ਗੱਲ ਕਹੀ ਕਿ ਸਾਡੇ ਗੱਠਜੋੜ ਨੇ ਮਿਲ ਕੇ ਪੰਜਾਬ ਨੂੰ ਬੁਲੰਦੀਆਂ 'ਤੇ ਲਿਜਾਣ ਦਾ ਕੰਮ ਕੀਤਾ। ਮੋਦੀ ਦੇ ਇਹਨਾਂ ਬਿਆਨਾਂ ਤੋਂ ਇੱਕ ਗੱਲ ਤਾਂ ਸਾਫ਼ ਹੋ ਗਈ ਜਾਪਦੀ ਹੈ ਕਿ ਅਕਾਲੀ ਦਲ ਅਤੇ ਬੀਜੇਪੀ ਗੱਠਜੋੜ ਹਾਲੇ ਟੁੱਟਣ ਵਾਲਾ ਨਹੀਂ ਹੈ। ਅੰਦਰੋਂ ਅੰਦਰੀ ਭਾਵੇਂ ਦੋਵੇਂ ਪਾਰਟੀਆਂ ਦੇ ਲੀਡਰ ਆਪਸ ਵਿੱਚ ਖਾਰ ਖਾਂਦੇ ਨੇ ਪਰ ਇਸ ਗੱਠਜੋੜ ਨੂੰ ਤੱਕ ਤੁਨ ਕੇ ਹੋਰ ਅੱਗੇ ਲਿਜਾਣਗੇ। ਨਰਿੰਦਰ ਮੋਦੀ ਨੇ ਇਹ ਟਵੀਟ ਅੰਗਰੇਜ਼ੀ ਵਿੱਚ ਵੀ ਕੀਤੇ ਨੇ। ਮੋਦੀ ਦੇ ਇਹ ਸੁਨੇਹੇ ਆਖਰੀ ਦਮ ਭਰਦੇ ਸ਼੍ਰੋਮਣੀ ਅਕਾਲੀ ਦਲ ਲਈ ਰਾਮਬਾਣ ਸਾਬਿਤ ਹੋ ਸਕਦੇ ਨੇ। ਬਿਊਰੋ ਰਿਪੋਰਟ ਦਾ ਖਾਲਸ ਟੀਵੀ। ਬਾਦਲਾਂ ਨੂੰ ਚੁਣੌਤੀ ਦੇਣ ਵਾਲੀ ਪੰਥਕ ਅਕਾਲੀ ਲਹਿਰ ਦੀ ਸ੍ਰੀ ਫਤਿਹਗੜ੍ਹ ਸਾਹਿਬ ਸਫ਼ਰ ਕਾਨਫਰੰਸ ਤੋਂ ਬਾਅਦ ਹੁਣ 15 ਦਸੰਬਰ ਨੂੰ ਮਾਝੇ ਵਿੱਚ ਗੁਰਦਾਸਪੁਰ ਦੇ ਕਾਨੂੰਗਣ ਛੰਭ ਵਿੱਚ ਹੋ ਰਹੀ ਜ਼ਿਲ੍ਹਾ ਪੱਧਰੀ ਕਾਨਫਰੰਸ ਵਿੱਚ ਜ਼ਰੂਰ ਪਹੁੰਚੋ। ਸਿੱਧਾ ਪ੍ਰਸਾਰਣ ਖਾਲਸ ਟੀਵੀ ਦੇ ਯੂਟਿਊਬ ਚੈਨਲ ਅਤੇ ਪੰਥਕ ਅਕਾਲੀ ਲਹਿਰ ਦੇ ਫੇਸਬੁੱਕ ਪੇਜ 'ਤੇ।